ਚੱਕਿਆ ਗਿਆ ਸਵੇਰੇ ਨਿਰਣੇ ਕਾਲ ਵੀ ਹੈ, ਕੀ ਕਹੋਗੇ ਇਸ ਲਈ? ਦੇਖੋ, ਗੱਲ ਇਹ ਹੈ ਕਿ ਬਹੁਤ ਅਫਸੋਸ ਦੀ ਗੱਲ ਹੈ ਕਿ ਸੂਬੇ ਦੇ ਵਿੱਚ ਵਨਡੈਟਾ ਪੋਲੀਟਿਕਸ ਤੋਂ ਇਲਾਵਾ ਹੋਰ ਕੋਈ ਕਾਰਜ ਜਿਹੜਾ ਉਹ ਨਹੀਂ ਹੋ ਰਿਹਾ, ਔਰ ਰੂਲ ਆਫ ਲਾਅ ਜਿਹੜਾ ਉਹ ਬਿਲਕੁਲ ਖਤਮ ਹੋ ਗਿਆ। ਅੱਜ ਜਦੋਂ ਖਹਿਰਾ ਸਾਹਿਬ ਦੇ ਘਰ ਸਵੇਰੇ 6 ਵਜੇ ਪੁਲਿਸ ਨੇ ਰੇਡ ਕੀਤਾ ਤੇ ਮੈਨੂੰ ਉਹ ਦਿਨ ਯਾਦ ਆ ਰਿਹਾ ਸੀ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਅਤੇ ਸਰਦਾਰ ਬਿਕਰਮ ਸਿੰਘ ਮਜੀਠਾ ਨੂੰ ਇਸੇ ਤਰੀਕੇ ਡਰੱਗਸ ਦੇ ਝੂਠੇ ਕੇਸ ਦੇ ਵਿੱਚ ਫਸਾ ਕੇ ਅਤੇ ਅਰੈਸਟ ਕੀਤਾ ਗਿਆ ਸੀ, ਔਰ 7 ਮਹੀਨੇ ਬਿਨਾਂ ਕਿਸੇ ਕਸੂਰ ਦੇ ਜੋ ਸੰਤਾਪ ਉਹਨੇ ਜੇਲ੍ਹ ਦੇ ਵਿੱਚ ਹੰਡਾਇਆ ਉਹ ਵਨਡੈਟਾ ਪੋਲੀਟਿਕਸ ਦਾ ਹਿੱਸਾ ਸੀ। ਉਹਦੇ ਪਰਿਵਾਰ ਦੇ ਨਾਲ ਕੀ ਬੀਤੀ, ਮਾਤਾ ਪਿਤਾ ਨਾਲ ਕੀ ਬੀਤੀ, ਬੱਚੇ ਨਾਲ ਕੀ ਬੀਤੀ, ਅਸੀਂ ਸਾਰੀ ਗੱਲ ਦੇ ਗਵਾਹ। ਉਦੋਂ ਵੀ ਅਸੀਂ ਕਿਹਾ ਸੀ ਕਿ ਇਸ ਪੱਧਰ ਦੀ, ਨੀਵੇਂ ਪੱਧਰ ਦੀ ਵਨਡੈਟਾ ਪੋਲੀਟਿਕਸ ਨਹੀਂ ਹੋਣੀ ਚਾਹੀਦੀ, ਅਤੇ ਅੱਜ ਹੁਣ ਕਾਂਗਰਸ ਪਾਰਟੀ ਨੂੰ, ਸੁਖਪਾਲ ਸਿੰਘ ਖਹਿਰਾ ਨੂੰ ਫੇਸ ਕਰਨੀ ਪੈ ਰਹੀ ਹੈ ਕਿ 2015 ਦਾ ਕੇਸ ਜਿਹਦੇ 'ਤੇ ਸੰਮਨ ਸੁਪਰੀਮ ਕੋਰਟ ਕੁਐਸ਼ ਕਰ ਚੁੱਕੀ ਹੈ, ਉਹਦੇ 'ਚ 6 ਵਜੇ ਘਰੋਂ ਸਿਟਿੰਗ MLA ਨੂੰ ਇਸ ਤਰੀਕੇ ਫੜਿਆ ਜਾ ਰਿਹਾ, ਅਤੇ ਤੁਸੀਂ ਦੱਸੋ ਆਮ ਬੰਦਿਆਂ ਦਾ ਕੀ ਹਾਲ ਹੁੰਦਾ ਹੋਊਗਾ, ਆਮ ਲੋਕਾਂ ਨਾਲ ਜਿਹੜਾ ਧੱਕਾ ਹੁੰਦਾ। ਕੱਲ੍ਹ ਮੁਕਤਸਰ ਸਾਹਿਬ ਦੇ ਵਿੱਚ ਇੱਕ ਵਕੀਲ ਨਾਲ ਜੋ ਧੱਕਾ ਹੋਇਆ ਉਹ ਤੁਹਾਡੇ ਸਾਹਮਣੇ ਹੈ, ਹੁਣ ਐਕਸ਼ਨ ਲਿਆ ਗਿਆ ਕੁਛ ਅਫਸਰਾਂ ਦੇ ਖਿਲਾਫ। ਇਸ ਕਰਕੇ ਮੈਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨੂੰ ਵੀ ਕਹਿਣੀ ਚਾਹੁੰਦਾ ਕਿ ਲੋਕ ਤੁਹਾਨੂੰ ਇਸ ਕਰਕੇ ਨਹੀਂ ਜੁੜਦੇ ਕਿ ਤੁਸੀਂ ਇਹੋ ਜਿਹੇ ਕੰਮ ਕਰੋ, ਲੋਕਾਂ ਦਾ ਜਿਹੜੇ ਮੁੱਦੇ ਆ ਉਹਨਾਂ ਤੋਂ ਧਿਆਨ ਹਟਾਉਣ ਵਾਸਤੇ, ਆਪਣੀਆਂ ਕਮਜ਼ੋਰੀਆਂ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜੀ ਵਨਡੈਟਾ ਪੋਲੀਟਿਕਸ ਚੱਲਦੀ ਹੈ ਇਹਨੂੰ ਖਤਮ ਕਰਕੇ ਲੋਕਾਂ ਦਾ ਜਿਹੜਾ ਕੰਮ ਹੈ ਉਸ ਪਾਸੇ ਧਿਆਨ ਸਰਕਾਰਾਂ ਨੂੰ ਦੇਣਾ ਚਾਹੀਦਾ।